रास्ता होना ही है जी, तुहानू पता तो हैगा भी मेरा जी नहीं लगता, नाले कल्ली नू रहना बहुत औखा हैगा। ओए कड़ा सीधी गल आ गई, फिर आ जाऊंगा मैं छेती, आ जाऊंगा छुट्टी। थोड़ी छेती तो बहुत लंबी होंदी है जी, तुसी कित्थे छेती आउंदे होंगे। ओ लिया चा हुण, किन्ना क टाइम लावेगी, किन्ना चिर हो गया वेट करदे नू मैनू। लियाउनी है जी, तुसी भी हद करी जांदे हो, चाह भी हुण बनदी बनूंगी। नहीं बस मैं 2 मिनट रुक जाओ। तेरी मस्ताया होया हो। लेट आप होवेगा फिर कसूर मेरा कटेगा, भी भाभी ने मेनू उठाया नहीं है। उठ जा। ਕੀ ਆ ਬੱਬੂ, ਤੜਕੇ ਤੜਕੇ ਲੱਗੇ ਨੇ ਬੋਲਣ। ਅੱਛਾ ਲੱਗ ਜਾਣੀਆਂ ਬੋਲਣ, ਫਿਰ ਆਰਡਰ ਤੇ ਆਰਡਰ ਨਕਰਾਣੀਆਂ ਮੰਗੂ। ਭਾਬੀ ਆ ਦੇ ਦੇ, ਭਾਬੀ ਆ ਦੇ ਦੇ। ਮੈਂ ਕੀ ਗੱਲ ਭਾਬੀ, ਜਦੋਂ ਤੂੰ ਮੈਨੂੰ ਕਹਿੰਦੀ ਨਹੀਂ ਦੁਕਾਨ ਤੋਂ ਆਸਮਾਨ ਲੈ ਦੇ, ਉਹਦਾ ਜਦੋਂ ਮੈਂ ਨੌਕਰ ਹੁੰਨਾ ਤੇਰਾ। ਆਹੋ ਨੌਕਰ ਹੁੰਨਾ ਫਿਰ ਕੀ ਹੁੰਦਾ, ਛੋਟਾ ਹੈਗਾ ਤੂੰ ਮੇਰੀ ਬਰਾਬਰੀ ਕਰੇਗਾ। ਤੈਨੂੰ ਮੈਂ ਚੀਜ਼ ਨੂੰ ਕਹਿ ਦਿੰਨੀ ਆ, ਫਿਰ ਦੱਸ ਕੀ ਹੁੰਦਾ ਹੈਗਾ। ਚੱਲ ਹੁਣ ਉੱਠ ਖੜ, ਤਿਆਰ ਹੋ ਜਾ, ਲੇਟ ਹੋ ਜਾਏਗਾ। ਚੱਲ ਚੰਗਾ, ਚਾਹ ਲਿਆ ਦੇ। ਲਿਆਉਂਦੀ ਆ ਚਾਹ ਮੈਂ ਮੂੰਹ ਹੱਥ ਧੋ ਉੱਠ ਕੇ। ਲੇਟ ਹੋ ਗਿਆ ਅੱਜ ਤਾਂ। चलो पहला नहा लेना फिर जाते। देख छोटे भाई, तू मेरा भरा भी है ते मेरा पुत्र भी, माँ बापा दे जान तो बाद अपना कोई नहीं है, एक दूजे का सहारा आप दोनों हैं। कॉलेज जाया कर, बढ़िया मेहनत ला के पढ़, मैं तो फौज भर्ती हो गया, हुण तू भी अपना कोई नौकरी बारे देख। ठीक है भाई, तेरी जिंदगी बन जूगी, कोई कल मैनू ए ना कह दे भी ये भाई ने इनू कितने काम से नहीं लाया। भाई तेन पता तो है, लोगों का काम तो बोलना है, नाले पढ़ाई की टेंशन ना लै, अगे कहीं रिजल्ट मेरा माड़ा आएगा तेन कुछ करके दिखाऊंगा, कुछ बन के दिखाऊंगा। वो तो मैं पता है तू तो वधिया पढ़दागा, पर मैं सोचना तो पैंदा ना। गल तो तेरा भाई सही कहता है, हुण तेरी जिम्मेवारी साडी हो, ये तो हुण बाहर ड्यूटी तो होंगे ने फौज च, इन्हों टेंशन तो होंगी है बाहर, फिर भी चल तू हुण बहुतियां गल्लां ना कर, लेट हो रहा है, जा कॉलेज वाल। चल चंगा भाभी जाना मैं, चंगा भाई जाना मैं। ओ वधिया जी लाके पढ़या कर। ठीक है भाई। चल ठीक है जी, मैं भी हुण अपने काम करती हां जाके। चल मैं भी आराम करदा। ठीक है। ओ यार क्यों गुस्से हो रही हैगी, बोल भी हुणा। हद होए पिया तेरे वाली, रोज तो तेरा ही काम हो गया, ना मैं वेट करती रहनी उत्थे खड़ के स्टॉपेज से, तू आउंदा नहीं हैगा। तैनूं पता अज भी मैं 2 बसां लंघाईयां, लोक ऐं देखदे सी वी उरे कातों खड़ी है, क्यों नहीं बस ते जांदी। ओ यार तैनूं पता तां हैगा हुण बाई छुट्टी आएगा, ओ सवेरे सवेरे मैनूं लैक्चर लग गया, दिन समझाण लग गया मैनूं। फिर मैं की करां, माड़ा मोटा आप भी देखिया कर, तेरे तां रोज़ दे कोई ना कोई बहाना हुंदा। चल कोई ना जनाब, गुस्से क्यों होने हो गए, इस बार माफ कर दो, अगे तो मैं ध्यान रखूंगा। चल आप चलिए हुण कॉलेज। अच्छा तेरी वेट करते करते 2 लेक्चर तो मैं नंगा चुकी हूँ, हूँ कि टाइम रह गया कॉलेज जान का, नाले जी इन्नी लेट जाऊंगी ना मैं, प्रोफेसर ने झिड़का देनिया ने मैनू। जी कॉलेज नहीं जाना तो होर कितने जाना है, तुसी दस दो फिर उठी आग चलेंगे। मैनू क्यों पता कितने जाना। अच्छा एक नवी मूवी लगी है फिर देख के आइए। पक्का मूवी देखने चलेंगे अज आप। चल चलिए फिर। चलिए लो नाल पॉपकॉर्न भी खाऊंगी मैं। पॉपकॉर्न भी खा लेंगे। चलो फिर। चल रोटी का तो निपट गया, मैनू लगता है विक्की भी आए गया, चल उन्हें पानी फड़ावा पहला तो जाके, नाले उन्हें रोटी पूछ लूंगी, सवेरे भी कल्ली चाह पी के बह गया, हूँ तो रोटी खाए लूगा, जे नहीं भी खाऊगा ना धक्के नाले रोटी खवाऊंगी, ये तो यही काम होंगे गा, रोटी पानी का तो ना है ही नहीं।
हूँ ही पहुंचा यार, हाले बैठा ही आ गए। चल हूँ तू गुस्सा छड भी दे, तड़के दा लग्या तेनू मनाना। चल भाभी आ गई, मैं फिर कर दा गल। ले भाभी आ गई, फोन कटता की गल, ले पानी। ऐसी तो कोई गल नहीं। अच्छा जी, यही जी गल नहीं हैगी, दस दे की गल। दोस्त दा फोन सीगा। बस रहन दे, जे दोस्त दा फोन थी फिर भाभी नु देख के कटिया का तो। ਕਿੰਨੇ ਕੁ ਚਿਰ ਤੋਂ ਜਾਣਦੇ ਹੋ ਤੁਸੀਂ? ਮੈਂ 2 ਸਾਲ ਤੋਂ ਜਾਣਦਾ ਬੱਬੀ। ਅੱਛਾ ਠੀਕ ਹੈ, ਫਿਰ ਵਿਆਹ ਵੂ ਦੀ ਸਲਾਹ ਬਣਾਈਏ ਕੁਛ। ਵਿਆਹ ਤਾਂ ਭਾਬੀ ਕਰਾਉਣਾ, ਬਾਕੀ ਹੁਣ ਤੇਰੇ ਸਿਰ ਹੈ ਕੇ ਸਾਰੀ ਗੱਲ। ਮੇਰੇ ਸਿਰ ਹੈ, ਜੇ ਮੈਂ ਪੁੱਛਿਆ ਤਾਂ ਮੈਨੂੰ ਦੱਸਿਆ, ਨਹੀਂ ਤਾਂ ਕਿਹੜਾ ਮੈਨੂੰ ਦੱਸਿਆ ਤੀਗਾ। ਚੱਲ ਠੀਕ ਹੈ, ਜਦੋਂ ਵਿਆਹ ਦੀ ਸਲਾਹ ਹੋਈ ਨਾ ਮੈਨੂੰ ਦੱਸੀ, ਵਿਚੋਲਣ ਤਾਂ ਮੈਂ ਹੀ ਬਣੂੰਗੀ। ਠੀਕ ਹੈ ਭਾਬੀ। ਠੀਕ ਹੈ, ਚੰਗਾ ਤੂੰ ਕਰ ਰੈਸਟ, ਮੈਂ ਰੋਟੀ ਲਿਆਉਣੀ ਆ ਤੇਰੇ ਵਾਸਤੇ। ਠੀਕ ਹੈ। ਕੀ ਗੱਲ ਭਾਬੀ, ਉਦਾਸ ਜੀ ਹੋ ਰਹੀ ਹੈ ਕੀ? ਨਾ ਨਾ। ਨਾ ਬਾਈ ਕਿੱਥੇ ਨਾਲੇ? ਅੰਦਰੇ ਨੇ। ਕੀ ਗੱਲ ਬਾਈ, ਅੱਜ ਉੱਠਿਆ ਨਹੀਂ ਗਾ? ਮੈਨੂੰ ਤਾਂ ਕੱਲ੍ਹ ਬੜਾ ਲੈਕਚਰ ਦੇ ਰਹੇ ਸੀ ਉਹ, ਵੀ ਸੰਦੇਹਾਂ ਉੱਠਿਆ ਕਰ, ਅੱਜ ਆਪ ਉੱਠਿਆ ਹੀ ਨਹੀਂ। ਭਾਬੀ ਕੀ ਹੋ ਗਿਆ? ਕੁਛ ਨਹੀਂ ਹੋਇਆ। ਕੁਛ ਕਿਉਂ ਨਹੀਂ ਹੋਇਆ ਭਾਬੀ, ਕੋਈ ਤਾਂ ਗੱਲ ਹੈਗੀ ਹੈ। ਮੈਨੂੰ ਲੱਗਦਾ ਬਾਈ ਨਾਲ ਚਾਹ ਨਹੀਂ ਪੀਤੀ ਅੱਜ ਤਾਂ ਹੀ ਉਦਾਸ ਹੋ ਰਹੀ ਹੈ। ਬਾਈ ਨੂੰ ਤਾਂ ਮੈਂ ਠਾ ਦੇਣਾ, ਕੋਈ ਗੱਲ ਨਹੀਂ ਬਾਈ। ਬਾਈ ਤੂੰ ਕਿਵੇਂ ਤਿਆਰ ਹੋ ਰਿਹਾ ਹੈਗਾ? ਕਮਾਂਡਰ ਸਾਹਿਬ ਦਾ ਫੋਨ ਆ ਗਿਆ, ਛੁੱਟੀ ਰੱਦ ਕਰਨੀ ਪੈ ਗਈ, ਇਹ ਕਰਕੇ ਨੂੰ ਜਾਣਾ ਪੈ ਰਿਹਾ। ਅੱਛਾ ਭਾਬੀ, ਤਾਂ ਹੀ ਤੂੰ ਉਦਾਸ ਸੀਗੀ ਵੀ ਬਾਈ ਜਾ ਰਿਹਾ ਅੱਜ। ਕੀ ਗੱਲ ਆ, ਕਾਹਤੋਂ ਉਦਾਸ ਆ? ਉਦਾਸ ਤਾਂ ਹੋਣਾ ਹੀ ਹੈ ਜੀ, ਤੁਹਾਨੂੰ ਪਤਾ ਤਾਂ ਹੈਗਾ ਵੀ ਮੇਰਾ ਜੀ ਨਹੀਂ ਲੱਗਦਾ, ਨਾਲੇ ਇਕੱਲੀ ਨੂੰ ਰਹਿਣਾ ਬਹੁਤ ਔਖਾ ਹੈਗਾ। ਉਹ ਇਹ ਕਿਹੜਾ ਅੱਜ ਦੀ ਗੱਲ ਆ ਗਈ, ਫਿਰ ਆ ਜਾਊਂਗਾ ਮੈਂ, ਛੇਤੀ ਆ ਜਾਊਂਗਾ ਛੁੱਟੀ। ਤੁਹਾਡੀ ਛੇਤੀ ਤਾਂ ਬਹੁਤ ਲੰਬੀ ਹੁੰਦੀ ਹੈ ਜੀ, ਤੁਸੀਂ ਕਿੱਥੇ ਛੇਤੀ ਆਉਂਦੇ ਹੋਗੇ? ਛੋਟੇ ਭਾਈ, ਘਰ ਦੀ ਜ਼ਿੰਮੇਵਾਰੀ ਤੇਰੀ ਹੈ, ਤਾਂ ਉਹ ਕਰਨਾ ਤਾਂ ਪਰ ਦੇਖ ਰੇਖ ਜੋ ਵੀ ਹੈਗੀ, ਮੈਨੂੰ ਸਟੇਸ਼ਨ ਤੱਕ ਛੱਡਣਾ। ਠੀਕ ਹੈ ਬਾਈ, ਛੱਡ ਦਿਆਂ ਮੈਂ, ਆ ਮੈਨੂੰ ਫੜਾ ਦੇ ਬਾਈ। ਭਾਬੀ ਤੂੰ ਕਿਉਂ ਰੋਈ ਜਾਂਦੀ ਹੈਗੀ? ਅਲਾ ਪਾਣੀ ਪੀ। ਕੋਈ ਗੱਲ ਨਹੀਂ ਬਾਈ, 2 ਮਹੀਨੇ ਤੱਕ ਫਿਰ ਆ ਜਾਊਗਾ, ਆਪਾਂ ਨੂੰ ਪਤਾ ਤਾਂ ਹੈਗਾ ਹੁਣ ਸਰਕਾਰੀ ਕੰਮ ਨੇਗੇ, ਇਹਨਾਂ ਦਾ ਕੀਤਾ ਕਦੋਂ ਫੋਨ ਕਰਦਾ ਨਾ। ਤੈਨੂੰ ਪਤਾ ਵੀ ਮੇਰੇ ਵੀ ਕਿੰਨੇ ਅਰਮਾਨ ਨੇ, ਉਹ ਅਰਮਾਨ ਇੱਦਾਂ ਦੇ ਨਹੀਂ ਪੂਰੇ ਹੁੰਦੇ ਜਿਵੇਂ ਇਹ ਆਉਂਦੇ ਨੇ ਅਤੇ ਚਲੇ ਜਾਂਦੇ ਨੇ। ਚੱਲ ਕੋਈ ਨਾ ਭਾਬੀ, ਤੂੰ ਰੋ ਨਾ, ਹੁਣ ਬਾਈ ਕਿਹੜਾ ਆਪ ਗਿਆ ਹੈਗਾ, ਉਹਦੀ ਵੀ ਤਾਂ ਮਜਬੂਰੀ ਹੈਗੀ, ਆਪਾਂ ਨੂੰ ਪਤਾ ਹੈਗਾ ਹੁਣ ਉਹਨੂੰ ਪਿੱਛੋਂ ਫੋਨ ਆ ਗਿਆ ਤਾਂ ਗਿਆ ਉਹ। ਉਹ ਤਾਂ ਮੈਂ ਵੀ ਸਮਝਦੀ ਹਾਂ ਵੀ ਉਹਨਾਂ ਦੀ ਡਿਊਟੀ ਹੈ, ਮੈਂ ਵੀ ਕੀ ਕਰਾਂ, ਮੇਰਾ ਦਿਲ ਹੈ ਜਿਹੜਾ ਇਹ ਨਹੀਂ ਸਮਝਦਾ, ਇੱਕ ਇਕੱਲਾਪਣ ਹੈ ਜਿਹੜਾ ਮੈਨੂੰ ਨਹੀਂ ਜੋੜ ਦਿੰਦਾ। ਚੱਲ ਕੋਈ ਨਾ ਭਾਬੀ, ਤੂੰ ਰੋ ਨਾ, ਪਾਣੀ ਪੀ। ਚੱਲ ਤੂੰ ਠੀਕ ਹੈ, ਹੁਣ ਉਰੇ ਨਾ ਬੈਠ, ਕਾਲਜ ਜਾ, ਤੇਰਾ ਟਾਈਮ ਹੋ ਰਿਹਾ ਕਾਲਜ ਜਾਣ ਦਾ। ਹਾਂ ਭਾਬੀ, ਮੇਰਾ ਵੀ ਅੱਜ ਟੈਸਟ ਹੈਗਾ ਕਾਲਜ 'ਚ। ਚੰਗਾ ਭਾਬੀ, ਜਾਂਦਾ ਮੈਂ। ਤੈਨੂੰ ਕੀ ਪਤਾ ਕਮਲਿਆ ਵੀ ਮੇਰੀ ਜ਼ਿੰਦਗੀ ਕਿੱਦਾਂ ਲੱਗਦੀ ਹੈ, ਜਿਹੜਾ ਇਹ ਇਕੱਲਾਪਣ ਹੈ ਮੈਨੂੰ ਖਾਣ ਨੂੰ ਆਉਂਦਾ ਹੈਗਾ, ਮੈਂ ਕਿਵੇਂ ਟਾਈਮ ਲੰਘਾਵਾਂ? ਜਿੱਦਾਂ ਦਾ ਵਿਆਹ ਹੋਇਆ, ਇੱਕ ਸੁਪਨੇ ਵਾਂਗੂ ਆਉਂਦੇ ਨੇ ਅਤੇ ਸੁਪਨੇ ਵਾਂਗੂ ਚਲੇ ਜਾਂਦੇ ਨੇ, ਮੈਂ ਕਿਵੇਂ ਆਪਣੀ ਜ਼ਿੰਦਗੀ ਲੰਘਾਵਾਂ? ਕਿੰਨਾ ਔਖਾ ਹੈਗਾ ਮੈਨੂੰ। ਵਾਹ ਜੀ ਵਾਹ, ਅੱਜ ਤਾਂ ਮੇਰੇ ਤੋਂ ਪਹਿਲਾਂ ਆ ਗਏ, ਚੱਲੀਏ ਫਿਰ ਕਾਲਜ ਨੂੰ। ਨਹੀਂ ਯਾਰ, ਮੇਰਾ ਮੂਡ ਨਹੀਂ ਠੀਕ ਹੈਗਾ ਅੱਜ। ਕਿਉਂ, ਮੂਡ ਕਿਉਂ ਨਹੀਂ ਠੀਕ ਤੁਹਾਡਾ? ਬਸ ਐਵੇਂ ਯਾਰ, ਕੋਈ ਕਾਰਨ ਤਾਂ ਹੋਊਗਾ। ਯਾਰ ਤੈਨੂੰ ਪਤਾ ਤਾਂ ਹੈਗਾ, ਥੋੜੇ ਦਿਨ ਪਹਿਲਾਂ ਬਾਈ ਆਇਆ ਸੀਗਾ। ਹਾਂ, ਅੱਜ ਉਹਨੂੰ ਐਮਰਜੈਂਸੀ ਕਾਲ ਆ ਗਈ ਤੇ ਦੁਬਾਰਾ ਜਾਣਾ ਪੈ ਗਿਆ। ਫਿਰ
ਫਿਰ ਯਾਰ ਤੈਨੂੰ ਪਤਾ ਤਾਂ ਹੈਗਾ ਹੁਣ ਘਰੇ ਭਾਬੀ ਇਕੱਲੀ ਹੈਗੀ, ਉਹਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈਗਾ, ਉਹ ਨਹੀਂ ਦੇਖੀ ਜਾਂਦੀ ਘਰੇ। ਯਾਰ ਤੂੰ ਭਾਬੀ ਨੂੰ ਸਮਝਾਉਣਾ ਸੀ ਨਾ ਵੀ ਇਹ ਤਾਂ ਡਿਊਟੀ ਉਹਨਾਂ ਦੀ, ਹੁਣ ਉੱਥੇ ਜਾਣਾ ਪੈਣਾ ਸੀ ਜਦੋਂ ਫੋਨ ਆ ਗਿਆ। ਯਾਰ ਫਿਰ ਵੀ ਕਿੰਨਾ ਕੁ ਸਮਝਾਵਾਂ, ਉਹ ਵਿਚਾਰੀ ਇਕੱਲੀ ਹੈਗੀ, ਇਕੱਲੀ ਦਾ ਵੀ ਜੀਣ ਲੱਗਦਾ ਉਹਦਾ। ਭਾਬੀ ਨੂੰ ਐ ਕਹਿ ਦੇ ਨਾ ਦੋ ਕੁ ਦਿਨ ਪੇਕੇ ਜਾ ਕੇ ਲਾਇਆਉਗੀ, ਨਾਲੇ ਉਹਦਾ ਮਾੜਾ ਮੂਡ ਸੈੱਟ ਹੋ ਜਾਊਗਾ। ਪੇਕੇ ਵੀ ਕਿਹਦੇ ਨਾਲ ਜਾਵੇ, ਉਹ ਉਸੇ ਨਾਲ ਜਾਣਾ ਸੀ ਉਹਨੇ। ਇਹ ਵੀ ਗੱਲ ਆ ਨਾ, ਭਾਬੀ ਨੇ ਕਹਿ ਰੱਖਿਆ ਹੁਣ ਆਪਦੇ ਪੇਕੇ ਵੀ ਅਸੀਂ ਆਵਾਂਗੇ। ਮੈਂ ਸਮਝਿਆ ਯਾਰ ਭਾਬੀ ਦੀ ਹਾਲਤ, ਪਰ ਆਪਾਂ ਕੁਛ ਕਰ ਵੀ ਨਹੀਂ ਸਕਦੇ। ਸਭ ਤੋਂ ਪਹਿਲਾਂ ਨਾ ਤੇਰੇ ਵੀਰੇ ਨੂੰ ਡਿਊਟੀ ਆ, ਸਮਝਾਈ ਨਾ। ਚੱਲ ਛੱਡ ਪਰਾਂ ਇਹ ਗੱਲਾਂ ਨੂੰ, ਤਾਂ ਤੂੰ ਐਂ ਦੱਸ ਹੁਣ ਚੱਲੇਗਾ ਕਾਲਜ? ਨਹੀਂ ਯਾਰ ਤੂੰ ਜਾਇਆ ਜਾ, ਜਿੰਨਾ ਮਰਜ਼ੀ ਮੱਥਾ ਮਾਰ ਲਾ ਮੈਂ ਤੇਰੇ ਨਾਲ, ਪਰ ਤੂੰ ਨਹੀਂ ਸਮਝਦਾ। ਮੈਨੂੰ ਐਂ ਦੱਸ ਤੇਰਾ ਬਾਈ ਕੀ ਕਹਿੰਦਾ ਹੁੰਦਾ ਵੀ ਪੜ੍ਹ ਲਿਖ ਕੇ ਤੂੰ ਵਧੀਆ ਨੌਕਰੀ ਲੱਗਦਾ? ਜੇ ਪੜ੍ਹੇਗਾ ਹੀ ਨਹੀਂ ਫਿਰ ਨੌਕਰੀ ਕਿੱਥੋਂ ਲੱਗੇਗਾ? ਨਾਲੇ ਅੱਜ ਆਪਣਾ ਟੈਸਟ ਆ, ਉਹ ਵੀ ਜ਼ਰੂਰੀ ਆ। ਹੁਣ ਦੱਸ ਚੱਲੇਗਾ? ਚੱਲ ਚੱਲਦੇ ਹਾਂ ਫਿਰ। ਸ਼ੁਕਰ ਹੈ ਮੰਨ ਗਿਆ, ਤੈਨੂੰ ਤਾਂ ਨਾ ਮਨਾਉਣਾ ਵੀ ਬਹੁਤ ਔਖਾ, ਕੁੜੀਆਂ ਵਾਂਗੂ ਰੁੱਸ ਕੇ ਬਹਿ ਜਾਂਦਾ। ਚੱਲ ਹੁਣ ਨਾ ਮੂੰਹ ਤੇ ਨਾ ਸਮਾਈਲ ਰੱਖ ਕੇ ਚੱਲ ਪਾ। ਚਲੋ ਜੀ ਹੁਣ। ਦੇਖਾ ਮਹਾਰਾਜ ਨੂੰ ਫੋਨ ਕਰਕੇ, ਆਪ ਤਾਂ ਫੋਨ ਕਰਦੇ ਨੀ, ਮੈਨੂੰ ਹੀ ਕਰਨਾ ਪੈਂਦਾ ਹਰ ਵਾਰ। ਹੈਲੋ, ਕੀ ਕਰਦੇ ਪਏ ਸੀ? ਕੁਝ ਨਹੀਂ ਬੈਠਾ ਸੀਗਾ। ਤੇ ਜੇ ਬੈਠੇ ਸੀ ਤਾਂ ਮੈਨੂੰ ਹੀ ਫੋਨ ਮਿਲਾ ਲੈਂਦੇ, ਸਾਨੂੰ ਵੀ ਕਦੇ ਆਪ ਯਾਦ ਕਰ ਲਿਆ ਕਰੋ, ਹਰ ਵਾਰੀ ਮੈਂ ਹੀ ਫੋਨ ਮਿਲਾਨੀ ਆ। ਬਸ ਯਾਰ ਤੈਨੂੰ ਪਤਾ ਹੈਗਾ ਟੈਨਸ਼ਨ ਆ ਰਹੀ ਦਿਮਾਗ ਤੇ, ਭਾਬੀ ਇਕੱਲੀ ਹੈਗੀ ਸੈਡ ਰਹਿੰਦੀ। ਮੇਰੀ ਗੱਲ ਸੁਣ ਲਾ ਵਿਵੇਕ, ਯਾਰ ਮੇਰੇ ਕੋਲ ਨਾ ਉਹ ਨਾ ਦੇਖੇ, ਜੇ ਮੈਂ ਤੈਨੂੰ ਇੰਨੀ ਹੈਪੀ ਮੂਡ ਨਾਲ ਫੋਨ ਮਿਲਾਨੀ ਆ, ਹਮੇਸ਼ਾ ਤੇਰਾ ਮੂਡ ਅੱਗੋ ਸੈਡ ਹੀ ਸੈਡ ਹੁੰਦਾ, ਕਦੇ ਪਿਆਰ ਮੁਹੱਬਤ ਦੀ ਵੀ ਗੱਲ ਕਰ ਲਿਆ ਕਰ। ਚੱਲ ਸਾਰੀ ਗੱਲ ਛੱਡ ਤੇ ਤੂੰ ਮੇਰੇ ਨਾਲ ਇੱਕ ਵਾਰੀ ਗੱਲ ਕਰ ਲਈ। ਯਾਰ ਮੈਂ ਘਰੇ ਕਿਵੇਂ ਆਪਣੇ ਵਿਆਹ ਬਾਰੇ ਗੱਲ ਕਰਨਾ ਜਿੰਨਾ ਟਾਈਮ ਤੂੰ ਨਹੀਂ ਕਰਦਾ? ਦੇਖ ਯਾਰ ਮੈਂ ਤਾਂ ਨਹੀਂ ਕਰ ਸਕਦੀ, ਪਹਿਲਾਂ ਤੂੰ ਆਪਦੇ ਘਰਦਿਆਂ ਨੂੰ ਮਨਾ ਤੇ ਮੇਰੇ ਘਰੇ ਰਿਸ਼ਤਾ ਭੇਜ, ਫਿਰ ਅਗਲੀ ਜ਼ਿੰਮੇਵਾਰੀ ਮੇਰੀ ਆ। ਤੂੰ ਤਾਂ ਗੱਲ ਕਰਦਾ ਨਹੀਂ, ਨਾਲੇ ਜੇ ਕਿਤੇ ਮੈਂ ਪਹਿਲਾਂ ਕਹਿਤਾ ਘਰਦਿਆਂ ਨੂੰ ਤੇਰੇ ਵਰਗਾ ਜਵਾਬ ਦੇ ਗਿਆ ਫਿਰ। ਚੱਲ ਕੋਈ ਨਹੀਂ, ਮੈਂ ਭਾਬੀ ਨਾਲ ਗੱਲ ਕਰਕੇ ਦੇਖਦਾ, ਪਹਿਲਾਂ ਦਾ ਮੂਡ ਦੇਖਦਾ ਵੀ ਕਿਵੇਂ ਹੈਗਾ, ਫਿਰ ਗੱਲ ਕਰਾਂ ਆਪਣੇ ਵਿਆਹ ਦੀ। ਚੰਗਾ ਚੰਗਾ ਕਰ ਲਿਓ ਜਨਾਬ ਗੱਲ, ਕਿਤੇ ਐ ਹੋਵੇ ਕਰੋ ਨਾ। ਹਾਂਜੀ ਹਾਂਜੀ ਅੱਜ ਪੱਕਾ ਕਰਦਾ। ਚੱਲ ਚੰਗਾ, ਮੈਨੂੰ ਲੱਗਦਾ ਨਾ ਮੰਮੀ ਆਵਾਜ਼ਾਂ ਮਾਰੀ ਜਾਂਦੀ ਹੈ, ਮੈਂ ਜਾਵਾਂ। ਠੀਕ ਹੈ ਬਾਏ। ਆਈ ਮੰਮੀ। ਚੱਲ ਭਾਬੀ ਨਾਲ ਕਰਦਾ ਗੱਲ ਜਾ ਕੇ, ਭਾਬੀ ਵੀਰੇ ਨਾਲ ਕਰ ਲੂਗੀ, ਵੀਰੇ ਨੂੰ ਆਪੇ ਮਨਾ ਲੂਗੀ ਉਹ। ਭਾਬੀ ਸਬਜ਼ੀ ਲੱਗੀ ਹੈ ਕੱਟਣ? ਹਾਂ ਮੈਂ ਕਿਹਾ ਚੱਲ ਤਿਆਰੀ ਕਰ ਲਾਂ ਸਬਜ਼ੀ ਦੀ। ਅੱਛਾ ਤੇ ਭਾਬੀ ਮੈਂ ਤਾਂ ਤੇਰੇ ਨਾਲ ਇੱਕ ਗੱਲ ਜੀ ਕਰਨੀ ਸੀਗੀ। ਗੱਲ ਕਰਨੀ ਸੀ? ਹਾਂ ਦੱਸ। ਕਿਵੇਂ ਦੱਸਾਂ, ਮੈਨੂੰ ਛੰਗ ਜੀ ਲੱਗਦੀ ਹੈਗੀ, ਦੱਸ ਦੇ ਮੈਨੂੰ। ਛੰਗ ਲੱਗਦੀ ਹੈ? ਕਿਹਦਾ ਫੋਨ ਆ ਗਿਆ? ਹੈਲੋ ਕੀ ਇਹ ਨਹੀਂ ਹੋ ਸਕਦਾ ਭਾਬੀ? ਭਾਬੀ ਕੀ ਹੋਇਆ? ਭਾਬੀ ਭਾਬੀ ਹੋਇਆ ਕੀ ਮੈਨੂੰ ਤਾਂ ਦੱਸ। ਭਾਬੀ ਤੂੰ ਕਿਉਂ ਰੋਈ ਜਾਂਦੀ ਹੈ, ਕੀ ਮੈਨੂੰ ਦੱਸ ਕੀ ਹੋਇਆ? ਭਾਬੀ ਕੀ ਦੱਸਾਂ ਵਿੱਕੀ ਤੈਨੂੰ, ਫੋਨ ਚੋਂ ਫੋਨ ਆਇਆ ਸੀ ਤੇਰਾ ਬਾਈ ਸ਼ਹੀਦ ਹੋ ਗਿਆ। ਕੀ ਭਾਬੀ ਬਾਈ ਸ਼ਹੀਦ ਹੋ ਗਿਆ? ਰੱਬਾ ਪਤਾ ਨਹੀਂ ਗੱਲ ਕੀ ਹੋ ਗਈ, ਕਿੰਨੇ ਦਿਨ ਹੋ ਗਏ ਨਾ ਤਾਂ ਵਿੱਕੀ ਫੋਨ ਚੱਕ ਰਿਹਾ ਮੇਰਾ, ਨਾ ਕਾਲ ਜਾ ਰਿਹਾ, ਗੱਲ ਕੀ ਹੋ ਗਈ ਮੇਰੇ ਸਮਝ ਤੋਂ ਬਾਹਰ ਆ। ਐਂ ਕਰਾਂ ਇੱਕ ਵਾਰੀ ਫੋਨ
तेरी फिर उन्हें फोन मिला के देखा। हूँ हले भी सच्चा पा रहा कि जे कुछ नहीं नहीं यह ना कुछ तू सोच हूँ तो बस तेरे को एक ही चारा मैं कर दी हाँ घर जाके आनी हाँ करता आही है शालू तू इत्थे विक्की शुक्र है तू कुदरा गल की हो गई तेनू पता है तू इन्ने दिनों दा मेनू मिले नहीं हैगा ना फोन चक्कर मेनू किन्नी टेंशन हो गई सीगी शालू तेनू की दसा जिंदगी च मजबूरियां बन जांदियां नेगियां कुछ ऐसे मोड़ आ जांदे ने जिथे बंदे नू पिछे मुड़ना पैंदा हैगा ना इहे जे केड़े मोड़ आ गए जिन्ना करके तू मेनू छड्ड गया अब जे प्यार नू ठुकरा गया नहीं यार तेनू ठुकराया नहीं भाई दी मौत तो बाद मेरे दी डेथ हो गई तू तू मैनूं दस्सिया क्यों नहीं नाले पापी ठीक तां ने हां हां तैनूं ओही दस रहे हां भाई दी डेथ तो बाद रिश्तेदारां ने मैनूं इन्ना मजबूर करता कि भाभी नूं मेरे लड़ लाता भाभी नूं इहदे लड़ लाता रिश्तेदार ने मैनूं मजबूर ही इन्ना करता सीगा कि मैनूं फैसला लेना पिया पहला क्यों नहीं दस्सिया मजबूरियां ने मैनू इन्ना मजबूर करता कि मैं तेरे अगे आने भी झिझकन लग गया कि केड़े मुंह नाल गल करूंगा तेरे नाल पर यार फिर भी तू एक बार तो मेरे नाल गल कर सकदा सी चल मन दिया तेरे मजबूरियां आ गईयां सी पर मैं भी की करा मैं भी ना तेरे नाल जीन दे सुपने देखी बैठी सी कर तू मेरे बारे सोच लैंदा चल चल ਤੈਨੂੰ ਕਹਿੰਦਾ ਕੀ ਫਾਇਦਾ ਹੁਣ ਤਾਂ ਆਪਣੇ ਰਾਹ ਹੀ ਵੱਖੋ ਵੱਖ ਹੋ ਗਏ ਬਸ ਇੱਕ ਆਖਰੀ ਵਾਰੀ ਇੰਨਾ ਕੁ ਕਹਿਣਾ ਚਾਹੁੰਦੀ ਹਾਂ ਆਪਣੀ ਜ਼ਿੰਦਗੀ 'ਚ ਖੁਸ਼ ਰਹੀ ਚਲੋ ਮੈਂ ਤਾਂ ਤੂੰ ਹੱਥ ਬੰਨ ਕੇ ਮਾਫ਼ੀ ਮੰਗਦਾ ਮੇਰੀ ਜ਼ਿੰਦਗੀ ਤਾਂ ਇੱਧਰ ਲੱਗ ਗਈ ਅਤੇ ਤੂੰ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਜਾ ਸ਼ਾਲੂ ਸੀ ਨਾ ਇਹ ਹਾਂ ਸ਼ਾਲੂ ਸੀ ਪਰ ਮੈਂ ਉਹਨੂੰ ਸਾਰਾ ਕੁਝ ਸੱਚ ਦੱਸਤਾ ਤੇ ਉਹ ਚਲੀ ਗਈ ਇੱਥੋਂ ਗੱਲਾਂ ਤਾਂ ਮੈਂ ਵੀ ਤੁਹਾਡੀਆਂ ਸਾਰੀਆਂ ਸੁਣ ਲਈਆਂ ਸੀ ਮੈਨੂੰ ਪਤਾ ਹੈ ਵੀ ਤੇਰੀ ਖੁਸ਼ੀ ਸ਼ਾਲੂ ਨਾਲ ਜੁੜੀ ਹੋਈ ਆ ਉਸ ਟਾਈਮ ਤੈਨੇ ਰਿਸ਼ਤੇਦਾਰਾਂ ਦੇ ਕਹਿਣੇ ਤੇ ਆ ਕੇ ਮੇਰਾ ਪੱਲਾ ਤਾਂ ਫੜ ਲਿਆ ਪਰ ਤੇਰੇ ਚਿਹਰੇ ਤੇ ਖੁਸ਼ੀ ਕਦੇ ਨਹੀਂ ਆਈ ਹੁਣ ਵੀ ਮੌਕਾ ਵਿੱਕੀ ਤੂੰ ਜਾ ਸਕਦਾ ਸ਼ਾਲੂ ਲਵੇ ਚਾਹੇ ਤਾਂ ਉਹਦੇ ਨਾਲ ਵਿਆਹ ਕਰਾ ਸਕਦਾ ਮੈਨੂੰ ਕੋਈ ਗੁੱਸਾ ਨਹੀਂ ਮੈਂ ਆਪਣੇ ਮਾਂ ਬਾਪ ਨੂੰ ਖੁਦ ਹੀ ਸਮਝਾ ਲੂੰਗੀ ਨਹੀਂ ਜੀ ਐਵੇਂ ਦੀ ਤਾਂ ਕੋਈ ਗੱਲ ਨਹੀਂ ਤੇ ਜੋ ਹੁਣ ਮੇਰੀ ਕਿਸਮਤ 'ਚ ਲਿਖਿਆ ਹੋਇਆ ਸੀਗਾ ਮੈਨੂੰ ਉਹ ਮਨਜ਼ੂਰ ਹੈ ਕਿਸਮਤ ਦੀਆਂ ਗੱਲਾਂ ਨਹੀਂ ਹੈਗੀਆਂ ਵਿੱਕੀ ਮੇਰੀ ਕਿਸਮਤ ਤਾਂ ਇਹੋ ਜਿਹੀ ਹੈਗੀ ਸੀ ਪਰ ਮੈਂ ਤੇਰੀ ਕਿਸਮਤ ਵੀ ਖਰਾਬ ਕਰਤੀ